ਇਹ ਰਜ਼ਾ ਦੇ ਕੰਮ ਹੈਗੇ ਆ। ਰਜ਼ਾ ਜਨਾਬ ਉਸ ਕਮਰੇ 'ਚ ਗਿਆ ਤੇ ਦਰਵਾਜ਼ਾ ਖੁੱਲਾ ਛੱਡ ਗਿਆ। ਉਹ ਪਰਲੀ ਬਿਲਡਿੰਗ ਛੱਤ ਤੇ ਬੈਠਾ ਵਾ। ਆ ਇੱਥੇ ਕਿ ਬੈਠਾ। Marked a location. ਇੱਥੇ ਨੌਕ ਕੀਤਾ ਇੱਥੇ। Watch out! ਇੱਥੇ ਇਹਨੂੰ ਪੂਰਾ ਕਰਿਓ, ਪਿੱਛੇ ਦੇ ਕੋਈ ਡਿੱਗ ਨਹੀਂ ਹੋਣਾ। ਇੱਥੇ ਹੀ ਆ ਦੇ ਇੱਥੇ ਹੀ ਬੈਠਾ ਹਾਲੇ ਵੀ। Watch out! ਪੱਲੇ ਪਾਸੇ ਜੋ ਪੂਰਾ ਹੁੰਦਾ ਤੇ ਕਰੋ, ਅਗਰ ਪਰਲੇ ਕਮਰੇ 'ਚ ਨਜ਼ਰ ਆਉਂਦਾ ਤੇ। ਛੱਤ ਤੇ ਹੀ ਬੈਠਾ ਨੌਕਰ ਤੇ। Watch out! ਆ ਇੱਥੇ ਉਧਰੋਂ ਦੇਖੋ, ਮੈਂ ਇੱਧਰੋਂ ਦੇਖਣ ਡਿਆ। ਹਾਂ ਸ਼ਾਬਾਸ਼, ਪਤਾ ਉਹਨੂੰ ਲੱਗੀਆਂ ਬਸ। ਇੰਡੀਆ ਸੀ, ਆਫਲਾਈਨ ਨਹੀਂ ਸੀ। Watch out! ਇੱਥੇ ਨੌਕ ਕੀਤਾ ਛੱਤ ਤੇ ਇੱਥੇ Watch out! ਅੰਦਰ। ਉਹ ਬੈਠਾ ਟਰੱਕ ਪਿੱਛੇ ਬੈਠਾ। ਫਿਰ ਪਿੰਜਦਾ ਮੈਂ ਟਰੱਕ। ਬਾਹਰ ਆ ਗਿਆ ਬੰਦਾ, ਬਾਹਰੋਂ ਆ ਰਿਹਾ ਬੰਦਾ। ਅੱਛਾ ਸਮੋਕ ਆ ਗਈ ਯਾਰ ਮੇਰੇ ਕੋਲ। ਉਹ ਬਾਹਰ ਖੜਾ ਤੇਰੇ ਵਾਲੇ ਪਾਸੇ ਹਮਜ਼ਾ ਰਜ਼ਾ। ਚਾਹੇ ਕਿ ਤੂੰ ਬਸ ਠੀਕ ਹੈ, दूध आ गया। ਉਹ ਤਾਂ ਬਾਹਰ ਖੜਾ ਤੇਰੇ ਵਾਲੇ ਪਾਸੇ। Awesome. मेरे पिछले पासे बैठे दोनों। ये तो बाहर आए, तो बाहर नहीं साइड में। हाँ बैठा। जरा मैं ट्रक पिछे नॉक किया ਉਹਦਾ ਕਿਰ ਮੈਨੂੰ ਲੱਭ ਗਿਆ ਹੋਇਆ। थोड़े बिल्डिंग ਦੇ ਬਾਹਰਲੇ ਪਾਸੇ ਬੰਦਾ ਦੇਖਿਆ ਸੀ ਮੈਂ, ਹੁਣ ਪਤਾ ਨਹੀਂ ਕਿੱਧਰ ਗਿਆ। ਦੇਖ ਲਿਆ ਯਾਰ, ਉਹ ਮੈਨੂੰ ਦੇਖ ਲਿਆ, ਮੇਰੇ ਕੋਲ ਆ ਗਏ ਬੰਦੇ। ਤੁਸੀਂ ਟੱਪ ਕੇ ਇੱਥੇ ਥੱਲੇ ਆਓ, ਇੱਥੋਂ ਮੈਂ ਦੇਖਣ ਡਿਆ। ਤੂੰ ਥੱਲੇ ਨੂੰ ਆਓ ਨਾ, ਮੈਂ ਇੱਥੋਂ ਦੇਖਣ ਡਿਆ। ਟਰੱਕ ਦੇ ਕੋਲ ਨੂੰ ਆਓ ਜਾਂ ਇਹਦੀ ਬਿਲਡਿੰਗ ਦੇ ਨਾਲ ਆਓ, ਉਰਲੇ ਪਾਸੇ ਮੈਂ ਦੇਖਣ ਡਿਆ। ਉਹ ਬੰਦਾ ਬਾਹਰ ਆਇਆ। ਇੱਕ ਮਾਰਤਾ ਮੈਂ ਉੱਪਰ ਤੁਹਾਡੇ ਤੋਂ ਨੇੜੀਆਂ ਮੂਲੀ ਕੱਸ ਕੇ ਖੜਾ ਸੀ ਬਾਹਰਲੇ ਪਾਸੇ, ਉਹਨੂੰ ਮੈਂ ਸਿੱਟਤਾ। ਆਹੋ ਹੋਰ ਵੀ ਹੈ, ਇੱਕ ਰਹਿ ਗਿਆ। ਤੁਸੀਂ ਉਰਲੇ ਪਾਸੇ ਆ ਜਾਓ, ਤੁਸੀਂ ਦੇਖਣ ਡਏ ਆ। ਉਹ ਤੁਹਾਨੂੰ ਦੇਖਣ ਡਿਆ, ਤੁਸੀਂ ਆ ਜਾਓ ਉਰਲੇ ਪਾਸੇ। ਟੱਪਿਆ ਹੋ ਰਿਹਾ, ਆ ਜਾਓ। ਯਾਰ ਮੈਂ ਕਿਹਾ ਨੀਚੇ ਡਿੱਗਾ ਕੇ ਮਾਰੇਗਾ ਉਹ ਨਹੀਂ ਦੇਖਣ ਡਏ ਆ ਤੁਹਾਨੂੰ, ਹਾਲੇ ਬੰਦਾ ਉਰਲੇ ਪਾਸੇ ਕੋਈ ਵੀ ਨਹੀਂ ਹੈਗਾ। ਤੁਸੀਂ ਬਰਾਬਰ ਵਾਲੀ ਛੋਟੀ ਬਿਲਡਿੰਗ ਜਾ ਜਾਓ ਨਾ, ਆ ਸਾਹਮਣੇ ਵਾਲੀ ਬਿਲਡਿੰਗ ਤਾਂ ਉਹ ਥੱਲੇ ਬੋਰਡ ਜਿਹਾ ਆਇਆ ਉਹਦਾ, ਮੇਰੇ ਖਿਆਲ ਤੋਂ ਉਹਦਾ ਮਾਰ ਕੇ ਆਇਆ ਇਹਨੂੰ। Awesome. ਬਾਕੀ ਤੁਹਾਨੂੰ ਮੈਂ ਦੇਖਣ ਡਿਆ, ਹਾਲੇ ਤੱਕ ਬੰਦਾ ਕੋਈ ਨਹੀਂ ਹੈਗਾ ਉਰਲੇ ਪਾਸੇ। ਉਹ ਅੰਦਰ ਘੁੰਮਣ ਡਿਆ। ਤੁਸੀਂ ਟੱਪ ਕੇ ਉਰੇ ਆਓਗੇ ਨਾ, ਤੁਹਾਨੂੰ ਦੇਖਣ ਡਏ ਅਸੀਂ, ਨਹੀਂ ਮਾਰਦਾ ਪਿੱਛੇ ਉਹਨੂੰ। ਜਦੋਂ ਤੱਕ ਪਤਾ ਲੱਗਣਾ ਤੁਸੀਂ ਉਰਲੇ ਟਰੱਕ ਦੇ ਉਰਲੇ ਪਾਸੇ ਆ ਜਾਣਾ। ਰਜ਼ਾ ਨੇ ਮਾਰਤਾ ਮੇਰੇ ਕੋਲ। ਮਾਰਤਾ ਦਿੱਤਾ ਕਿਸੇ ਨੇ। ਰਜ਼ਾ ਨੇ ਮਾਰਿਆ। ਪਤਾ ਕਿੱਥੇ ਸੀ? ਆ ਕੀ ਕੀਤਾ ਹੈ ਯਾਰ ਪੈਸੇ। ਭਾਈ ਪਿੱਛੇ ਪੈ ਗਈਆਂ, ਘਰ 'ਚ ਬੰਦਾ ਆ। ਇੱਥੋਂ ਬੰਦਾ ਆਏਗਾ ਬਾਈ, ਤੁਹਾਡੇ ਇੱਧਰੋਂ ਬੰਦਾ ਆਏਗਾ ਗ੍ਰੀਨ ਕੱਪੜੇ ਵਾਲਾ, ਇੱਧਰੋਂ ਆਏਗਾ। ਉਹ ਆ ਗਿਆ। ਬੰਦਾ ਇਹਨੂੰ ਮਾਰ ਲਓ।
ਆਪਾਂ ਨਾ ਗੱਡੀ ਲੈ ਕੇ ਨਾ ਚੱਲਦੇ ਆ। ਇਹ ਆ ਗਿਆ ਯਾਰ। थल्ले डिगो मेरे को उन्हें मूली की अंदर शायद ना आवे मूली की हुई है उन्हें